साढ़े प्रोविंस के इस वेले जिहड़े लोग लैंडलॉर्ड्स ने उन्होंने बहुत ही ज़्यादा इस वेले उन्होंने मुश्किल खड़ी हो गई है। जी हाँ, और जिस तरह मैं बार बार अनाउंस कर ही रहा सीगा कि साढ़े एसोसिएट मिनिस्टर हुण बन गए ने नीना तांगड़ी प्रोविंस दे हाउसिंग दे, और ये बड़ा अहम मंत्रालय है, महकमा है, क्योंकि हाउसिंग भी अपने आप च इस वेले बड़ा ही इंपोर्टेंट इशू बनया होया है साढ़े सारे मुल्क दे विच, खास तौर पर जी टी इलाके दे विच जिथे वड्डी गिनती विच इमीग्रेंट आके सैटल हो रहे हैं। सरकार ने 1.5 मिलियन घर बनाने का टीचा मिथ्या होया है। अगले 10 सालों च किन्ना अचीव कर पाएंगे, किस तरह अचीव कर पाएंगे, वह भी अपने आप च एक वड्डा सवाल है। उसके बारे भी असीं नीना होर नाल वाले दिनों च गलबात करांगे, थोड़ी जी गल अज भी करांगे, पर अज दा वड्डा मुद्दा है इस वेले कि नवां कानून आ रहा है, जिहड़े लोग रेनोवेशन करदे सी घर दी अपनी प्रॉपर्टी दी रेजिडेंशियल दी, ते टेनेंट नूं फिर उह उस तों बाहर करदे सी, उस तो बाद की टैलेंट वापस आ सकता है, कि उस तो बाद रेंट चार्ज किया जा सकता है। और दूजा मुद्दा कि इस वेले बड़े सारे हज़ारा ही केस ने जिहड़े लैंड टैनेंट बोर्ड च अटके हुए ने, लटके हुए ने, साल साल रेंट नहीं दे रहे उन्होंने टैनेंट्स, लैंडलॉर्ड परेशान ने, लैंडलॉर्ड बेचारे बैंकरप्ट हो रहे हैं, प्रॉपर्टियां उन्होंने वापस पोजैशन नहीं मिल रहे, सो मल्टीपल मल्टीपल इशूज़ ने। पर आओ देखते हैं नीना होर कोल किन्ना समा है ते किन्नी कु साडे नाल गलबात कर पांदे आ। नीना जी स्वागत करदे आ, तुहाडा वेलकम करदे आ। हेलो सब नू, सत श्री अकाल, नमस्कार और आदाब जी। सब तो पहला तुहानू असीं मुबारकबाद देना चाहुंदे आ, क्योंकि मिनिस्टर बनन तो बाद तुहाडे नाल पहली वारी गल होण जा रही है और मिनिस्ट्री भी तुहानू काफी अहम मिली है, एक दो मिनट लई कुछ कहना चाहुंदे इहदे बारे? हाँ जी हाँ जी, जो प्रीमियर ते मिनिस्टर क्लार्क ने मैनू यही अपॉर्चुनिटी दे दिता टू बी द एसोसिएट मिनिस्टर ऑफ हाउसिंग, ते इस मिनिस्ट्री दे विच असीं सब देखनी है हाउसिंग सप्लाई जो क्राइसिस है साडे कोल, ओह किस तरह असीं मतलब हाउसिंग सप्लाई वधा सकदे, इस दे नाल असीं सपोर्टिव हाउसिंग जिस लोक नूं मेंटल हेल्थ एडिक्शन नूं घर चाहिदा, किसी नूं डिसेबिलिटी उहनूं नूं वी घर चाहिदा, या राइट अप टू ऑल द वे अफोर्डेबल हाउसिंग प्लस जिसा साडे तुसीं मैं ते साडा अपने घर, वी वांट टू मेक श्योर दिस हाउसिंग सप्लाई फॉर एवरीवन, खास तो बस जिहड़ी न्यूकमर्स इत्थे आ रही है, जिहड़े लोग साडे बच्चे पहले घर बाय करनी है, उस वास्ते बहुत ज्यादा हाउसिंग सप्लाई जरूरत है। जी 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 नीना जी, जिहड़ा सवाल है टेनेंट ते लैंडलॉर्ड दा, इह बड़ा पेचीदा है। एक पासे ते साडे कोल शॉर्टेज है इस वेले घरां दी और लोगों को रेंट के घर मिल नहीं रहे, रेंट इन्ना ज़्यादा है कि अफोर्डेबिलिटी तो बाहर है, ये दोष है टेनेंट्स का। पर दूजे पासे लैंडलॉर्ड्स नाल भी जिहड़ी गल हो रही है वो इन्ने ज़्यादा परेशान है कि जे कोई घर च बंदा वड़ जाए तुहानू रेंट पे ना करे तुसीं उसनू कढ नहीं सकदे, कढोगे तो तुहानू टेनेंट बोर्ड च जाना पएगा, लैंड टेनेंट बोर्ड च, उत्थे फिर कई कई महीने सालां बद्दी टाइम लगता है। इन द मेन टाइम इन्ने हाई इंट्रस्ट रेट ने कि लोगों नू पे करना पैंदा है, मॉर्गेज पे करनी पै रही है एक पासे, दूजे पासे रेंट नहीं मिल रहा, अफोर्डेबिलिटी उन्हां दी वैसे ही नहीं हैगी, तो लोग बैंकरप्ट हो रहे हैं, बहुत ज़्यादा परेशान है। एवरी डे मैनूं इन्नियां कॉल्स आउंदी और कई वारी तरस भी आंदा है कि इन्नी मेहनत की कमाई करके इनवैसट करके किसी ने अगर कोई प्रॉपर्टी ली है इनवैसटमेंट की उन्होंने रेंट ना मिले तो उत्तों उहदी हैल्पलैसनैस ये है कि उन्हों कुछ कर ना सके, की कहना चाहते हो? हाँ जी, बहुत वड्डा प्रॉब्लम पै गई क्योंकि हाउसिंग सप्लाई तो बहुत घट ने, तो लोग नु बहुत जरूरत है कि हाउसिंग सप्लाई ते स्पेशली जो रेंटल हाउसिंग जो पिछले गवर्नमेंट लिबरल गवर्नमेंट ने बनाई नहीं, ना कोई बिल्डर नु कोई इंसेंटिव देते कोई रेंटल हाउसिंग, असी कई तरह की प्रोग्राम कर रही है। एक तो सब तो वड्डे जी लैंडलॉर्ड टेनेंट बोर्ड, अज असी तो पै रहे असी जो हाउसिंग सप्लाई एक्शन प्लान 4.0 असी इंट्रोड्यूस कर रही है एंड अबाउट 1:30 PM ओदे विच ते असी डिसाइड कर लिया असी जो लैंडलॉर्ड टेनेंट बोर्ड की जो एडजुडिकेटर है वो असी डबल तो भी ज्यादा कर रही है क्योंकि बैकलॉग जो हुण भी है कि बहुत ज्यादा प्रॉब्लम पै रही है, तो लोग जिस तरह तुसीं कह रहे 8-9 महीने वेट करना पैंदा, हुण जे किसी ने किराया नहीं पे किया 1-2-3-4 महीने एक बहुत डिफिकल्ट हुंदा लैंडलॉर्ड वास्ते, ते दूसरे पासे कुछ लैंडलॉर्ड भी है जिनी बिनी गल तो किसी नु करना चाहती है तो फिर वो भी एवे कह रही है ते मैं आप मूव करने से तू निकल जा, फिर बाद कोई ना कोई रेनोवेशन करे ना आप मूव कर रही है ते फिर गा जाके फिर रेंट से किराए से चढ़ती है एट अ हायर प्राइस, सो उहदे विच भी बहुत वड्डा प्रॉब्लम है। सो इस दे नाल जो असीं डबल कर रही है, डबल तो भी ज्यादा मतलब एडजुडिकेटर कर रहे, चार असीं उहदा स्टाफ भी एक्सट्रा पा रही है,
ਤਾਂਕਿ ਜੋ ਲੈਂਡਲੋਰਡ ਹਨ ਬਹੁਤ ਹੀ ਪ੍ਰੋਬਲਮ ਜਿਹੜੀ ਵੀ ਆ ਰਹੇ ਦੋਨੋਂ ਪਾਸੇ ਹੈ ਉਹ ਸੀ ਫਾਸਟ ਟਰੈਕ ਕਰ ਸਕਦੇ ਤੇ ਜਲਦੀ ਤੋਂ ਜਲਦੀ ਬੈਕਲੌਗ ਖਤਮ ਕਰ ਸਕਦੇ ਜੀ ਜਿਹੜਾ ਹੁਣ ਨਵਾਂ ਕਾਨੂੰਨ ਬਣਨ ਜਾ ਰਿਹਾ ਹੈ ਮੈਂ ਵੈਸੇ ਕੱਲ ਦੱਸਿਆ ਹੀ ਸੀ ਪਰ ਮੈਂ ਚਾਹਾਂਗਾ ਤੁਸੀਂ ਆਪ ਦੱਸੋ ਕਿ ਕੀ ਹੋਏਗਾ ਪ੍ਰੋਵੀਜ਼ਨ ਇਸ ਨਵੇਂ ਕਾਨੂੰਨ ਦੇ ਵਿੱਚ ਜਿਹੜਾ ਰੈਨੋਵੇਸ਼ਨ ਨੂੰ ਧਿਆਨ 'ਚ ਰੱਖ ਕੇ ਸਰਕਾਰ ਲਿਆ ਰਹੀ ਹੈ ਸੋ ਇਹਦੇ ਵਿੱਚ ਹੈਗਾ ਕਿ ਜੇ ਤੁਸੀਂ ਰੈਨੋਵੇਟ ਕਰਨਾ ਕਈ ਵਾਰੀ ਹੁਣ ਪੁਰਾਣੀ ਯੂਨਿਟ ਹੈਗੀ ਹੈ ਤੇ ਉਹ ਕਾਫੀ ਡਾਊਨ ਹੈ ਤੇ ਉਸ ਦਾ ਰੈਨੋਵੇਸ਼ਨ ਬਹੁਤ ਜ਼ਰੂਰੀ ਹੈ ਤੇ ਇਸ ਰੈਨੋਵੇਸ਼ਨ ਹੈਵ ਟੂ ਹੈਵ ਅ ਵੇਕੈਂਟ ਯੂਨਿਟ ਮਤਲਬ ਟੈਨੈਂਟ ਕਿਰਾਏਦਾਰ ਨੂੰ ਨਿਕਲਣਾ ਪੈਣਾ ਰੈਨੋਵੇਸ਼ਨ ਕਰਨ ਵਾਸਤੇ ਤੇ ਕੋਸ਼ਿਸ਼ ਸਭ ਤੋਂ ਪਹਿਲੇ ਕੋਸ਼ਿਸ਼ ਹੈਗੀ ਲੈਂਡਲੋਰਡ ਨੂੰ ਟਰਾਈ ਕਰ ਲੈਣ ਤੇ ਉਹਨੂੰ ਹੋਰ ਜਗ੍ਹਾ ਤੇ ਭੇਜ ਦੇਵੇ ਤੇ ਜਦੋਂ ਰੈਨੋਵੇਸ਼ਨ ਖਤਮ ਹੋ ਗਏ ਯੂ ਮਸਟ ਆਫਰ ਦੀ ਯੂਨਿਟ ਬੈਕ ਟੂ ਦੀ ਓਰੀਜਨਲ ਟੈਨੈਂਟ ਤੇ ਉਹ ਵੀ ਸੇਮ ਕਿਰਾਇਆ ਤੇ ਜੇ ਤੁਸੀਂ ਪੈਸੇ ਕਾਫੀ ਜ਼ਿਆਦਾ ਲਾਏ ਹੋ ਨਾ ਉਸ ਯੂਨਿਟ ਤੇ ਦੈਨ ਆਲਸੋ ਦੇ ਕੈਨ ਗਿਵ ਇਟ ਟੂ ਦੈਮ ਮਤਲਬ ਅਪਲਾਈ ਕਰ ਸਕਦੇ ਜੇ ਥੋੜੀ ਜਿਹੀ ਕਿਰਾਇਆ ਵਧਾਉਣੀ ਹੈ ਤੋ ਕਿਉਂਕਿ ਰੈਨੋਵੇਸ਼ਨ ਵੀ ਬਹੁਤ ਜ਼ਿਆਦਾ ਐਕਸਪੈਂਸਿਵ ਐਜ਼ ਵੈਲ ਤੇ ਇਹ ਵੀ ਹੈਗੇ ਜਿਹੜੀ ਲੈਂਡਲੋਰਡ ਨਹੀਂ ਵੀ ਕਰਦੇ ਉਹਦਾ ਜਿਹੜੀ ਫਾਈਨਸ ਹੈ ਉਹ ਵੀ ਅਸੀਂ ਡਬਲ ਕਰ ਰਹੇ ਕਿਉਂਕਿ ਕਈ ਲੈਂਡਲੋਰਡ ਜਿਸ ਪਾਸ ਕੱਢਣਾ ਚਾਹੁੰਦੀ ਹੈ ਕਿਰਾਏਦਾਰ ਤੇ ਉਹ ਵਾਪਸ ਲੈ ਕੇ ਨਹੀਂ ਆਉਣਾ ਚਾਹੁੰਦੇ ਹੈ ਸੋ ਬਹਾਨੇ ਮਿਲਦੀ ਉਹਨਾਂ ਨੂੰ ਤੇ ਉਹਨੂੰ ਕੱਢਣ ਲਈ ਸੋ ਇਹਦੇ ਅਸੀਂ ਪ੍ਰੋਟੈਕਸ਼ਨਸ ਕਰ ਰਹੇ ਹਾਂ ਜਿਹੜੀ ਫਾਈਨਸ ਅਸੀਂ ਉਹ ਵੀ ਡਬਲ ਕਰ ਰਹੇ ਹਾਂ ਜਿਹੜੀ ਨਹੀਂ ਮਤਲਬ ਪ੍ਰੋਬਲਮ ਸੋਲਵ ਕਰ ਰਹੇ ਹਾਂ ਜੀ ਨੀਨਾ ਜੀ ਇੱਥੇ ਇੱਕ ਜਿਹੜਾ ਕਾਫੀ ਵੱਡਾ ਇਸ਼ੂ ਹੈ ਉਹ ਇਹ ਹੈ ਕਿ ਇੱਕ ਪਾਸੇ ਜਿਹੜਾ ਲੈਂਡਲੋਰਡ ਹੈ ਰੈਜ਼ੀਡੈਂਸ਼ੀਅਲ ਉਹਦੇ ਲਈ ਬਹੁਤ ਘੱਟ ਜਿਹੜੀਆਂ ਉਹਦੇ ਕੋਲ ਪਾਵਰਸ ਨੇ ਰਾਈਟਸ ਨੇ ਟੈਨੈਂਟ ਕੋਲ ਬਲਕਿ ਜ਼ਿਆਦਾ ਨੇ ਉਹਦੇ ਅੰਦਰ ਨਹੀਂ ਜਾ ਸਕਦਾ ਬਿਨਾਂ ਪਰਮਿਸ਼ਨ ਤੋਂ ਬਿਨਾਂ ਅਪਾਇੰਟਮੈਂਟ ਤੋਂ ਉਹਦੇ ਨਾਲ ਮਿਲ ਨਹੀਂ ਸਕਦਾ ਉਹਨੂੰ ਕੋਰਟ 'ਚ ਜਾਣਾ ਪਏਗਾ ਉਹਨੂੰ ਨੋਟਿਸ ਦੇਣਾ ਪਏਗਾ ਅੱਛਾ ਖਾਸਾ ਟਾਈਮ ਦੇਣਾ ਪਏਗਾ ਲੇਕਿਨ ਜੇ ਕਮਰਸ਼ੀਅਲ ਵਾਲੇ ਪਾਸੇ ਦੇਖੀਏ ਉੱਧਰ ਉਲਟਾ ਹੈ ਉੱਥੇ ਲੈਂਡਲੋਰਡ ਕੋਲ ਇੰਨੇ ਜ਼ਿਆਦਾ ਰਾਈਟਸ ਨੇ ਕਿ ਜਰਾ ਕਿ ਤੁਸੀਂ ਰੈਂਟ ਨਾ ਦਿੱਤਾ ਉਹ ਲੌਕ ਲਗਾ ਦੇਗਾ ਸੋ ਇਹ ਡਿਸਪੈਰਿਟੀ ਕਿਉਂ ਹਾਂਜੀ ਇਹ ਦੋਨੋਂ ਪਾਸੇ ਇਹੀ ਬਹੁਤ ਵੱਡਾ ਪ੍ਰੋਬਲਮ ਤੇ ਅਸੀਂ ਉਹੀ ਕੋਸ਼ਿਸ਼ ਕਰ ਰਹੇ ਹਾਂ ਸੋਲਵ ਕਰਨ ਲਈ ਕਿਉਂਕਿ ਕਈ ਲੈਂਡਲੋਰਡ ਬਹੁਤ ਚੰਗੇ ਨੇ ਪ੍ਰੋਪਰ ਰੂਲਸ ਲਾਅ ਫਾਲੋ ਕਰ ਰਹੇ ਹੈ ਤੇ ਕਈ ਵਾਰੀ ਕਿਰਾਏਦਾਰ ਵੀ ਉਹ ਵੀ ਬਹੁਤ ਕਈ ਚੰਗੇ ਨੇ ਤੇ ਲੈਂਡਲੋਰਡ ਐਵੇਂ ਆ ਜਾਂਦੇ ਬਿਨੇ ਕਾਲ ਤੇ ਬਿਨੇ ਫੋਨ ਕਰਕੇ ਅੰਦਰ ਆ ਜਾਂਦੇ ਐਂਡ ਪ੍ਰਾਈਵੇਸੀ ਤੋਂ ਤੁਹਾਡੇ ਖਤਮ ਹੁੰਦੇ ਰਾਈਟ ਇਹ ਵੀ ਸੇਫ ਨਹੀਂ ਹੈਗੇ ਸੋ ਵੀ ਆਰ ਰਿਸਪੋਂਸੀਬਿਲਿਟੀਜ਼ ਤੇ ਅਸੀਂ ਲਾਅ ਥੋੜੇ ਕਲੀਅਰ ਕਰੋ ਤੇ ਮੇਕ ਸ਼ੋਰ ਕਰੋ ਤੇ ਯੂ ਮਸਟ ਗਿਵ ਐਡਵਾਂਸ ਨੋਟਿਸ ਅੰਦਰ ਜਾਣ ਤੋਂ ਪਹਿਲੇ ਤੇ ਪਰਮਿਸ਼ਨ ਲੈ ਕੇ ਤੇ ਅੰਦਰ ਜਾਣ ਲਈ ਤੇ ਜਿਹੜੀ ਟੈਨੈਂਟਸ ਵੀ ਉਹ ਵੀ ਤੁਸੀਂ ਆਉਣ ਵੀ ਦਓਗੇ ਨਾ ਲੈਂਡਲੋਰਡ ਲਈ ਦੋਨੋਂ ਪਾਸੇ ਵੀ ਹੈਵ ਟੂ ਮੇਕ ਸ਼ੋਰ ਦੈਟ ਇਟਸ ਫੇਅਰ ਫਾਰ ਐਵਰੀਵਨ ਤੋਂ ਐਂਡ ਦੇਖੋ ਮੋਸਟਲੀ ਜਿਹੜੀ ਲੈਂਡਲੋਰਡ ਬਹੁਤ ਚੰਗੇ ਨੇ ਜਿਹੜੀ ਟੈਨੈਂਟਸ ਵੀ ਬਹੁਤ ਅੱਛੇ ਨੇ ਟਾਈਮ ਤੇ ਕਿਰਾਇਆ ਪੇ ਕਰਦੀ ਹੈ ਜੇ ਕੋਈ ਪ੍ਰੋਬਲਮ ਆਉਂਦੀ ਜੇ ਤੁਸੀਂ ਕਿਰਾਇਆ ਟਾਈਮ ਤੇ ਨਹੀਂ ਦੇ ਸਕਦੇ ਇੱਕ ਫਾਰਮ ਹੈਗੀ ਹੈ ਸਾਡਾ ਗਵਰਨਮੈਂਟ ਫਾਰਮ ਹੈ ਉਹ ਅਸੀਂ ਰਾਈਟ ਅਵੇ ਫਿਲ ਕਰ ਸਕਦੇ ਜਾ ਕੇ ਲੈਂਡਲੋਰਡ ਟੈਨੈਂਟ ਦੋਨੋਂ ਮਿਲ ਕੇ ਰੀਪੇਮੈਂਟ ਆਪਸ਼ਨ ਹੈਗੀ ਹੈ ਤੇ ਉਹ ਅਗਰੀ ਕਰ ਲਵੇ ਜੇ ਅੱਜ ਪਹਿਲੀ ਤਰੀਕ ਨੂੰ ਅੱਜ ਮੈਂ ਕਿਰਾਇਆ ਨਹੀਂ ਦੇ ਸਕਦੇ ਤੇ ਮੈਂ ਇਸ ਮਹੀਨੇ ਦੇ ਵਿੱਚ ਹੌਲੀ ਹੌਲੀ ਕੁਆਟਰ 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 ਦੇ ਮਤਲਬ ਦੇਖ ਕੇ ਖਤਮ ਕਰ ਲਾਂਗੇ ਮੇਕ ਸ਼ੋਰ ਮੈਂ ਅਪ ਟੂ ਡੇਟ ਹੈ ਸੋ ਇੱਕ ਫੋਰਮ ਹੈਗੀ ਉਹ ਅਸੀਂ ਹੁਣ ਮੈਂਡੇਟਰੀ ਕਰ ਰਹੀ ਹੈ ਇਹ ਨਹੀਂ ਹੈ ਕਿ ਲੈਂਡਲੋਰਡ ਉਹਨਾਂ ਨੂੰ ਬਸ ਟੈਕਸਟ ਮੈਸੇਜ ਭੇਜ ਦਿੱਤੇ ਅੱਜ ਮੈਨੂੰ ਕਿਰਾਇਆ ਦੇ ਕੇ ਨਹੀਂ ਤੇ ਕੱਲ੍ਹ ਨਿਕਲ ਜਾਓ ਇਸ ਤਰ੍ਹਾਂ ਨਹੀਂ ਕਰ ਸਕਦੇ ਹੁਣ ਤੁਹਾਨੂੰ ਇਨ ਰਾਈਟਿੰਗ ਦੋਨੋਂ ਪਾਸੇ ਸਿਗਨੇਚਰ ਚਾਹੀਦਾ ਤੇ ਆਹ ਪੇਮੈਂਟ ਆਪਸ਼ਨ ਹੈ ਤੇ ਜੇ ਉਹ ਰੀਪੇਮੈਂਟ ਆਪਸ਼ਨ ਕਿਰਾਏਦਾਰ ਨਹੀਂ ਵੀ ਕਰਦੇ ਸਰ ਦੈਨ ਦੇ ਕੈਨ ਗੋ ਟੂ ਦਾ ਲੈਂਡਲੋਰਡ ਟੈਨੈਂਟ ਬੋਰਡ ਐਂਡ ਦੈਨ ਦੇ ਕੈਨ ਅਪਲਾਈ ਫਾਰ ਇਵਿਕਸ਼ਨ ਜੀ ਇੱਕ ਦੋ ਸਵਾਲ ਹੋਰ ਤੁਹਾਡੇ ਜਾਣ ਤੋਂ ਪਹਿਲਾਂ ਇੱਕ ਤੇ ਹੈ ਕਿ ਇੱਕ ਬੜੀ ਹੋਰ ਸਮੱਸਿਆ ਦੇਖਣ 'ਚ ਆ ਰਹੀ ਹੈ ਕਿ ਜਿਹੜੇ ਟੈਨੈਂਟ ਨਾਂ ਦੇ ਪੈਸੇ ਦਿੰਦੇ ਆ ਉਹ ਖਰਾਬ ਕਰਦੇ ਆ ਸਾਲ ਸਾਲ 6-6 ਮਹੀਨੇ 2-2 ਸਾਲ ਪੇ ਨਹੀਂ ਦੇਣਗੇ ਰੈਂਟ ਕੇਸ ਚੱਲਦਾ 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 ਜਦੋਂ ਛੱਡ ਕੇ ਜਾਣਗੇ ਪ੍ਰੋਪਰਟੀ ਡੈਮੇਜ ਕਰ ਜਾਣਗੇ ਤੇ ਲੈਂਡਲੋਰਡ ਦਾ ਡਬਲ ਨੁਕਸਾਨ ਹੋ ਗਿਆ ਨਾ ਨਹੀਂ ਇਹ ਬਹੁਤ ਵੱਡਾ ਪ੍ਰੋਬਲਮ ਹੈ ਜਿਹੜੀ ਜਾਂਦੇ ਆ ਕਈ ਵਾਰੀ ਬਹੁਤ ਹੋਲਸ ਇਨ ਦਾ ਵਾਲ ਮੈਂ ਪਾ ਕੇ ਜੇ ਉਹ ਕਰਕੇ ਜਾਂਦੇ ਦਿਸ ਇਜ਼ ਡਿਵਾਈਸ ਇਟਸ ਅਗੇਂਸਟ ਦਾ ਲਾਅ ਦੇਖੋ ਤੁਸੀਂ ਪ੍ਰੋਪਰਟੀ ਡੈਮੇਜ ਕਰ ਰਹੀ ਹੈ ਯੂ ਆਰ ਐਕਚੁਅਲੀ ਬ੍ਰੇਕਿੰਗ ਦਾ ਲਾਅ ਫਿਰ ਉਹ ਲੈਂਡਲੋਰਡ ਦੇ ਹੈਵ ਅ ਪ੍ਰੋਵੀਜ਼ਨ ਟੂ ਰੀਕੂਪਰੇਟ ਦੈਟ ਐਜ਼ ਵੈਲ ਉਹ ਵੀ ਲੈਂਡਲੋਰਡ ਟੈਨੈਂਟ ਬੋਰਡ ਦੇ ਥਰੂ ਜਾਣਾ ਹੁੰਦੇ ਤੇ ਬਟ ਸਟਿਲ ਯੂ ਕੈਨ ਇਟ ਡਿਪੈਂਡਸ ਔਨ ਕਿੰਨੇ ਜ਼ਿਆਦਾ ਪ੍ਰੋਬਲਮ ਹੈਗੇ ਪੁਲਿਸ ਤੱਕ ਵੀ ਜਾ ਸਕਦੇ ਬਟ ਇਟ ਬਹੁਤ ਵੱਡਾ ਪ੍ਰੋਬਲਮ ਨੇ ਕਿਉਂਕਿ ਕਈ ਲੋਕ ਤੇ ਬਿਲਕੁਲ ਹੀ ਕਿਰਾਇਆ ਨਹੀਂ ਦਿੰਦੇ 6-7 ਮਹੀਨੇ 8 ਮਹੀਨੇ ਜਦੋਂ ਟਾਈਮ ਆਉਂਦੇ ਨਿਕਲਣ ਨੂੰ ਉਹ ਚੁੱਪ ਕਰਕੇ ਨਿਕਲ ਜਾਂਦੇ ਬਹੁਤ ਜ਼ਿਆਦਾ ਮਤਲਬ ਜੋ ਉਹਨਾਂ ਦੀ ਅਪਾਰਟਮੈਂਟ ਹੈ ਜੋ ਵੀ ਹੈਗੀ ਉਹ ਚੰਗੀ ਤਰ੍ਹਾਂ ਕੰਧਾ ਤੋੜ ਕੇ ਇੱਦਾਂ ਚਲ ਜਾਂਦੇ ਬਟ ਦਿਸ ਇਜ਼ ਅਗੇਂਸਟ ਦਾ ਲਾਅ ਸੋ ਅਸੀਂ ਹੋਰ ਪ੍ਰੋਵੀਜ਼ਨਸ ਲੈ ਕੇ ਆ ਰਹੀ ਹੈ ਟੂ ਮੇਕ ਸ਼ੋਰ ਟੂ ਮੇਕ ਇਟ ਫੇਅਰ ਫੋਰ ਬੋਥ ਲੈਂਡਲੋਰਡਸ ਫੇਅਰ ਫੋਰ ਬੋਥ ਟੈਨੈਂਟਸ ਟੂ ਮੇਕ ਸ਼ੋਰ ਤੇ ਇੱਕ ਟਾਈਮ ਤੋਂ ਕਿਰਾਇਆ ਵੀ ਦੇਣਾ ਪੈਂਦਾ
ਤੇ ਬੈਕਲੌਗ ਜੇ ਅਸੀਂ ਛੇਤੀ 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 ਬੈਕਲੌਗ ਵੀ ਖਤਮ ਕਰ ਲਵੇ ਐਂਡ ਲੈਂਡਲੋਰਡ ਔਰ ਟੈਨੈਂਟ ਨੀਡਸ ਟੂ ਗੋ ਟੂ ਦਾ ਲੈਂਡਲੋਰਡ ਟੈਨੈਂਟ ਬੋਰਡ ਉਹਦਾ ਹੀਅਰਿੰਗ ਛੇਤੀ ਹੋ ਜੂਗੇ ਐਂਡ ਦਿਸ ਵੇ ਦੇ ਕੈਨ ਗੈਟ ਟੂ ਏ ਰਿਜ਼ਲਟ ਇੱਕ ਦੋ ਤਿੰਨ ਮਹੀਨੇ ਦੇ ਵਿੱਚ ਇਫ ਦੇ ਨਾਟ ਪੇਇੰਗ ਰੈਂਟ ਦੇ ਕੈਨ ਇਵਿਕਟ ਦੈਮ ਜਾਂ ਦੂਜੇ ਪਾਸੇ ਜੇ ਲੈਂਡਲੋਰਡ ਬਹੁਤ ਜ਼ਿਆਦਾ ਖਰਾਬ ਹੈ ਦੇ ਕੈਨ ਜਾਂ ਫਾਈਨਸ ਹੋ ਗਏ ਜਾਂ ਦੇ ਹੈਵ ਟੂ ਗਿਵ ਦੈਮ ਅਨਦਰ ਯੂਨਿਟ ਠੀਕ ਹੈ ਜੀ ਅੱਛਾ ਇੱਕ ਲਾਸਟ ਸਵਾਲ ਜਾਣ ਤੋਂ ਪਹਿਲਾਂ ਇਹ ਹੈ ਕਿ ਜਿਹੜੇ ਵੀ ਲੋਕਾਂ ਨੇ ਬੇਸਮੈਂਟਾਂ ਬਣਾਈਆਂ ਅਸੀਂ ਦੇਖਿਆ ਪਹਿਲਾਂ ਪਹਿਲਾਂ ਸ਼ੁਰੂ ਦੇ ਵਿੱਚ ਨਾ ਤਾਂ ਅਪਰੂਵ ਕਰਾਈਆਂ ਲੀਗਲੀ ਅਪਰੂਵਡ ਨਹੀਂ ਸੀਗੀਆਂ ਬੇਸਮੈਂਟਸ ਹਾਲਾਂਕਿ ਸਿਟੀਜ਼ ਵਾਲੇ ਸਾਰੇ ਸਿਟੀਜ਼ ਵਾਲੇ ਕਹਿੰਦੇ ਆ ਕਿ ਪਹਿਲਾਂ ਭਾਈ ਆਪਣੀ ਬੇਸਮੈਂਟ ਅਪਰੂਵ ਕਰਾਓ ਸੇਫਟੀ ਕੋਡ ਫਾਇਰ ਕੋਡ ਸਭ ਦਾ ਖਿਆਲ ਰੱਖੋ ਇੱਕ ਤਾਂ ਉਹਨਾਂ ਨੇ ਇਹ ਨਹੀਂ ਕੀਤਾ ਹੁਣ ਥੋੜ੍ਹੀ ਥੋੜ੍ਹੀ ਇਹਦੇ ਬਾਰੇ ਵੀ ਅਵੇਅਰਨੈਸ ਆ ਰਹੀ ਹੈ ਕਮਿਊਨਿਟੀ 'ਚ ਕਿ ਨਹੀਂ ਇਹ ਜ਼ਰੂਰੀ ਹੈ ਔਰ ਇਹ ਵੈਸੇ ਵੀ ਇਨਲੀਗਲ ਹੈ ਕਿ ਤੁਸੀਂ ਬਿਨਾਂ ਅਪਰੂਵਲ ਤੋਂ ਅਗਰ ਕਿਸੇ ਟੈਨੈਂਟ ਨੂੰ ਰੱਖ ਰਹੇ ਹੋ ਪਰ ਬਹੁਤੇ ਵਾਰੀ ਨੀਨਾ ਜੀ ਦੇਖਿਆ ਕਿ ਲੋਕ ਮਿਊਚੁਅਲ ਅੰਡਰਸਟੈਂਡਿੰਗ ਨਾਲ ਹੀ ਕੰਮ ਸਾਰੀ ਜਾਂਦੇ ਆ ਫਿਰ ਜਦੋਂ ਝਗੜਾ ਹੋ ਜਾਂਦਾ ਫਿਰ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਆਈ ਬਿਲੀਵ ਇਹ ਬੜਾ ਸੀਰੀਅਸ ਮੈਟਰ ਹੈ ਕਿ ਤੁਸੀਂ ਕਿਸੇ ਨੂੰ ਆਪਣੀ ਪ੍ਰੋਪਰਟੀ ਦੇ ਰਹੇ ਹੋ ਪ੍ਰੋਪਰ ਤੁਹਾਡਾ ਸਾਈਨ ਹੋਣੇ ਚਾਹੀਦੇ ਆ ਐਗਰੀਮੈਂਟ ਸਾਈਨ ਹੋਣਾ ਚਾਹੀਦਾ ਪ੍ਰੋਪਰ ਐਗਰੀਮੈਂਟ ਬਣਨਾ ਚਾਹੀਦਾ ਤਾਂ ਕਿ ਦੋਨਾਂ ਪਾਸੇ ਬਾਈਂਡਿੰਗ ਹੋਵੇ ਐਬਸੋਲੂਟਲੀ ਇਹ ਬਿਲਕੁਲ ਸਹੀ ਹੈ ਜੋ ਤੁਸੀਂ ਲੀਸ ਰੱਖ ਰਹੇ ਆਪਣੇ ਲੈਂਡਲੋਰਡ ਟੈਨੈਂਟ ਤੇ ਲੀਸ ਹੈ ਉਹ ਤੁਸੀਂ ਮਤਲਬ ਪ੍ਰੋਪਰ ਫਾਰਮ ਹੈ ਐਨੀਵੇਅਰ ਮਿਲ ਸਕਦੇ ਆਨਲਾਈਨ ਵੀ ਮਿਲ ਜਾਂਦੀ ਹੈ ਯੂ ਕੈਨ ਪਰਚੇਸ ਦਮ ਫੋਰ ਐਗਜ਼ਾਮਪਲ ਫਰਮ ਸਟੇਪਲਸ ਇੱਕ ਲੈਂਡਲੋਰਡ ਜਿਹੜੀ ਲੀਸ ਟੈਨੈਂਟ ਲੀਸ ਹੈਗੀ ਉਹ ਪ੍ਰੋਪਰ ਪੜ੍ਹ ਕੇ ਟਾਈਮ ਤੇ ਕਿਰਾਇਆ ਵੀ ਜੋ ਲਿਖਣਾ ਹੁੰਦੇ ਕਿਸ ਤਰ੍ਹਾਂ ਲੁੱਕ ਆਫਟਰ ਕਰਨਾ ਪ੍ਰੋਪਰਟੀ ਸਾਰਾ ਕੁਛ ਲਿਖਣੇ ਹੋਣਾ ਚਾਹੀਦਾ ਕਿੰਨੇ ਨੋਟਿਸ ਦੇਣਾ ਪੈਂਦੇ ਇੱਕ ਦੂਸਰੇ ਨੂੰ ਵੇਕੇਟ ਕਰਨ ਲਈ ਉਹ ਹਰ ਚੀਜ਼ ਲਿਖਣਾ ਹੋਣਾ ਚਾਹੀਦਾ ਤੇ ਮੈਂ ਇਹ ਬੇਨਤੀ ਕਰ ਲੂੰਗੀ ਸਾਰਿਆਂ ਨੂੰ ਜਿਹੜੀ ਤੁਸੀਂ ਲੈਂਡਲੋਰਡ ਜਾਂ ਟੈਨੈਂਟ ਤੁਸੀਂ ਇਹ ਫੋਰਮ ਜ਼ਰੂਰ ਕਰਕੇ ਰੱਖੋ ਕਿਉਂਕਿ ਤੁਹਾਡੀ ਦੋਨੋਂ ਦੀ ਸੇਫਟੀ ਹੈ ਜੇ ਹੁਣ ਤੁਸੀਂ ਬੇਸਮੈਂਟ ਕਿਰਾਏ ਤੇ ਲੈ ਰਹੀ ਹੈ ਜੇ ਉਹ ਬੇਸਮੈਂਟ ਦੇ ਵੱਖਰੇ ਐਂਟਰੈਂਸ ਨਹੀਂ ਵੀ ਹੈਗੇ ਜੇ ਵਿੰਡੋਜ਼ ਛੋਟੇ ਹੈਗੇ ਕੱਲ ਅੱਗ ਵੀ ਲੱਗ ਜਾਊਗੇ ਤੁਹਾਡੀ ਨਿਕਲਣਾ ਬਹੁਤ ਮੁਸ਼ਕਲ ਹੈ ਸੋ ਦੈਟ ਲਾਈਫ ਇਨ ਡੇਂਜਰਸ ਮਤਲਬ ਕੰਮ ਹੈ ਸੋ ਤੁਸੀਂ ਜੇ ਆਪਣੀ ਬੇਸਮੈਂਟ ਕਿਰਾਏ ਤੇ ਦੇ ਰਹੀ ਹੈ ਤੁਸੀਂ ਪਲੀਜ਼ ਜੋ ਪ੍ਰੋਪਰ ਪਰਮਿਟ ਪ੍ਰੋਪਰ ਲਾਇਸੈਂਸ ਲੈ ਕੇ ਕਰੋ ਕਿਉਂਕਿ ਨਾ ਕੋਈ ਵੀ ਨਹੀਂ ਚਾਹੁੰਦੇ ਕਿ ਕੋਈ ਕਿਸੇ ਦਾ ਨੁਕਸਾਨ ਹੋਵੇ ਜਾਂ ਕਿਸੇ ਦੇ ਲਾਈਫ ਵੀ ਡੇਂਜਰ ਚ ਹੋਵੇ ਸਪੈਸ਼ਲੀ ਕਈ ਬੰਦੇ ਦਾ ਉਹਨਾਂ ਦੀ ਛੋਟੇ ਛੋਟੇ ਬੱਚੇ ਆ ਤੇ ਇਫ ਦੇ ਕੈਨ ਗੈਟ ਆਊਟ ਆਫ ਦੈਟ ਪ੍ਰੋਪਰਟੀ ਇਨ ਕੇਸ ਆਫ ਅ ਫਾਇਰ ਜਾਂ ਕੋਈ ਹੋਰ ਡੈਮੇਜ ਹੋਵੇ ਇਟਸ ਵੈਰੀ ਵੈਰੀ ਡੇਂਜਰਸ ਸਭ ਦੀ ਸੇਫਟੀ ਵਾਸਤੇ ਸਭ ਦੀ ਸਾਰਾ ਕੁਛ ਮਤਲਬ ਸਹੀ ਹੋਣਾ ਪ੍ਰੋਪਰਟੀ ਜਿਸ ਤਰ੍ਹਾਂ ਵੇਕੇਟ ਕਰਨੇ ਜੋ ਵੀ ਹੈਗੀ ਹੈ ਤੁਸੀਂ ਲੀਸ ਪ੍ਰੋਪਰ ਰੱਖੋ ਤੇ ਆਪਣੇ ਬੇਸਮੈਂਟ ਜਾਂ ਜਿਹੜੀ ਵੀ ਯੂਨਿਟ ਰੈਂਟਲ ਤੇ ਦੇਣੀ ਹੈ ਇੰਨੀ ਵੱਡੀ ਗਿਣਤੀ ਚ ਬੱਚੇ ਆ ਰਹੇ ਆ ਮੋਸਟਲੀ ਬੱਚੇ ਵੱਡੇ ਵੱਡੇ ਸ਼ਹਿਰਾਂ ਚ ਸੈਟਲ ਹੋ ਰਹੇ ਆ ਸਰੀ ਦੇ ਵਿੱਚ ਨਾ ਇੱਥੇ ਬ੍ਰੈਂਪਟਨ ਦੇ ਵਿੱਚ ਜ਼ਿਆਦਾ ਨਾ ਇਹਨਾਂ ਕੋਲ ਅਕੋਮੋਡੇਸ਼ਨ ਹੈ ਨਹੀਂ ਅੱਛਾ ਕਈ ਲੈਂਡਲੋਰਡ ਵੀ ਦੇਖੇ ਆ ਕਿ ਜਿਹੜੇ ਇੱਕ ਇੱਕ ਘਰ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਈਵਨ ਵੀਹ ਵੀਹ ਬੱਚੇ ਵੀ ਵਾੜੇ ਹੋਏ ਆ ਔਰ ਜਿਹੜੇ ਉਹਨਾਂ ਦੇ ਲਿਵਿੰਗ ਰੂਮਸ ਨੇ ਉਹਨਾਂ ਨੂੰ ਵੀ ਉਹਨਾਂ ਨੇ ਹੁਣ ਜਿਹੜਾ ਹੈ ਉਹ ਰੈਂਟ ਤੇ ਚੜਾਇਆ ਹੋਇਆ ਉਹ ਵੀ ਕਮਰੇ ਬਣਾ ਦਿੱਤੇ ਆ ਇਟ ਇਜ਼ ਆਲ ਇਲੀਗਲ ਔਰ ਇਟ ਇਜ਼ ਟੋਟਲੀ ਟੋਟਲੀ ਅਨਸੇਫ ਹਾਂ ਯਾ ਇਹ ਤਾਂ ਸਟੂਡੈਂਟ ਅਕੋਮੋਡੇਸ਼ਨ ਨਹੀਂ ਇਹ ਤਾਂ ਰੂਮਿੰਗ ਹਾਊਸ ਹੋ ਗਿਆ ਨਾ ਸੋ ਇਟਸ ਵੈਰੀ ਡੇਂਜਰਸ ਇੰਨੇ ਇੰਨੇ ਬੰਦੇ ਤੁਸੀਂ ਘਰ 'ਚ ਨਹੀਂ ਰੱਖ ਸਕਦੇ ਤੇ ਤੁਸੀਂ ਪਲੀਜ਼ ਲਾਅ ਦੇ ਮੁਤਾਬਕ ਜੋ ਵੀ ਅਲਾਊਡ ਹੈ ਕਿ ਤੁਹਾਡੇ ਕੰਸਟੀਚੁਐਂਸੀ ਉਹ ਵੀ ਤੁਸੀਂ ਸਿਰਫ ਸਿਰਫ ਉਹਨੇ ਬੰਦੇ ਤੁਸੀਂ ਕਿਰਾਏ 'ਤੇ ਦੇ ਸਕਦੇ ਐਂਡ ਜੇ ਇਸ ਤਰ੍ਹਾਂ ਨਹੀਂ ਹੈਗੇ ਪਰ ਦੂਜੇ ਪਾਸੇ ਹੈਗੇ ਜਿਹੜੀ ਵੀ ਕਾਲਜਿਸ ਯੂਨੀਵਰਸਿਟੀ ਜਿੰਨੇ ਵੀ ਹੈਗੇ ਉਹ ਮੈਂ ਕਾਫੀ ਨਾਲ ਗੱਲ ਕੀਤੀ ਹੈ ਕਈ ਪ੍ਰਾਈਵੇਟ ਕਰਿਕੂਲਰ ਕਾਲਜਿਸ ਨਾਲ ਵੀ ਗੱਲ ਹੋਈ ਹੈ ਮੈਂ ਉਹਨਾਂ ਨੂੰ ਬੇਨਤੀ ਕਰ ਰਹੀ ਹੈ ਤੇ ਉਹਨਾਂ ਨੂੰ ਐਕਸਪੈਕਟ ਕਰ ਰਹੀ ਹੈ ਕਿ ਉਹ ਖੁਦ ਅੱਜ ਆਪਣੀ ਪ੍ਰੋਪਰ ਅਕੋਮੋਡੇਸ਼ਨ ਰੱਖੋ ਆਪ ਜਿਹੜੀ ਸਟੂਡੈਂਟਸ ਲੈ ਕੇ ਆ ਰਹੀ ਹੈ ਜਾਂ ਕੋਈ ਪ੍ਰਾਈਵੇਟ ਸੈਕਟਰ ਦੇ ਨਾਲ ਜਿਹੜੀ ਵੀ ਲੈਂਡਲੋਰਡਸ ਹੈਗੇ ਤੁਸੀਂ ਉਹਨਾਂ ਦੇ ਨਾਲ ਪ੍ਰੋਪਰ ਹੈਲਪ ਕਰੋ ਜਿਹੜੀ ਸਟੂਡੈਂਟਸ ਆ ਰਹੀ ਹੈ ਕਿਉਂਕਿ ਮੈਂ ਆਪ ਦੇਖ ਚੁੱਕੇ ਜਿਹੜੀ ਇੱਕ ਕਮਰੇ ਦਿਨੇ ਦਿਨੇ ਕੋਈ ਹੋਰ ਰਹਿ ਰਹੀ ਹੈ ਰਾਤ ਨੂੰ ਕੋਈ ਹੋਰ ਰਹਿ ਰਹੀ ਹੈ ਤੇ ਇਟਸ ਵੈਰੀ ਡੇਂਜਰਸ ਨਾ ਕੋਈ ਸੇਫ ਹੈ ਵੀ ਨਹੀਂ ਹੈਗੇ ਹਾਈਜੈਨਿਕ ਵੀ ਨਹੀਂ ਹੈਗੇ ਮਸਟ ਮੇਕ ਸ਼ੋਰ ਤੇ ਲੁੱਕ ਆਫਟਰ ਕਰੋ ਜਿਹੜੀ ਬੱਚੇ ਆ ਰਹੀ ਹੈ ਕਿਉਂਕਿ ਇਹ ਬਹੁਤ ਵੱਡਾ ਪ੍ਰੋਬਲਮ ਨੇ ਤੇ ਯੂ ਮਸਟ ਫਾਲੋ ਦ ਰੂਲਸ ਆਫ ਦ ਲਾਅ ਇਹ ਜਿਹੜੇ ਜਿੰਨੇ ਵੀ ਪ੍ਰਾਈਵੇਟ ਕਾਲਜਸ ਨੇ ਮਿਲੀਅਨਸ ਐਂਡ ਮਿਲੀਅਨਸ ਐਂਡ ਮਿਲੀਅਨ ਡਾਲਰ ਬਣਾ ਰਹੇ ਨੇ ਅਸੀਂ ਦੇਖ ਰਹੇ ਹਾਂ ਸਾਡੇ ਦੇਖਦੇ ਦੇਖਦੇ ਪਿਛਲੇ 5 ਸਾਲ 10 ਸਾਲਾਂ ਦੇ ਵਿੱਚ ਇਹ ਕਾਲਜ ਜਿਹੜੇ ਬੰਦ ਹੋਣ ਦੀ ਕਗਾਰ ਤੇ ਸੀ ਲੇ ਆਫ ਕਰ ਰਹੇ ਸੀ ਆਪਣੇ ਆਪਣੇ ਸਟਾਫ ਨੂੰ ਬਿਲਡਿੰਗ ਕੋਈ ਨਹੀਂ ਸੀ ਸਰਵਾਈਵਲ ਨਹੀਂ ਸੀ ਹੋ ਰਹੀ ਅੱਜ ਮਿਲੀਅਨਸ ਐਂਡ ਮਿਲੀਅਨ ਡਾਲਰ ਬਣਾਈ ਬੈਠੇ ਆ ਤੇ ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਬੱਚਿਆਂ ਨੂੰ ਉੱਥੋਂ ਲਿਆ ਰਹੇ ਆ ਉਹਨਾਂ ਦੀ ਅਕੋਮੋਡੇਸ਼ਨ ਦਾ ਕੀ ਇੰਤਜ਼ਾਮ ਇਹਨਾਂ ਦੇ ਕੋਲ ਦੇ ਸ਼ੁੱਡ ਮੇਕ ਇਨਸ਼ੋਰ ਔਰ ਪਰਟੀਕੁਲਰ ਨੀਨਾ ਜੀ ਲੜਕੀਆਂ ਜਿਹੜੀਆਂ ਬੱਚੀਆਂ ਆ ਰਹੀਆਂ ਨੇ ਉੱਥੋਂ ਔਰ ਉਹ ਤੇ ਬਹੁਤ ਵਲਨਰੇਬਲ ਨੇ ਐਬਸੋਲੂਟਲੀ ਇਸ ਕਰਕੇ ਅਸੀਂ ਮੈਂ ਕਾਫੀ ਆਪ ਵੀ ਜਾ ਕੇ ਕਈ ਕਾਲਜਸ ਨਾਲ ਵੀ ਗੱਲ ਕੀਤੀ ਹੈ ਕਿ ਤੁਹਾਡੇ ਜਿਹੜੀ ਬੱਚੇ ਲੈ ਕੇ ਆ ਰਹੇ ਤੁਸੀਂ ਉਹਨਾਂ ਦੀ ਅਕੋਮੋਡੇਸ਼ਨ ਕੀ ਇੰਤਜ਼ਾਮ ਕਰ ਰਹੀ ਹੈ ਤੇ ਕਾਫੀ ਜਿਹਨਾਂ ਹੈਲਪ ਕਰ ਰਹੀ ਹੈ ਪਰ ਕਈ ਤੇ ਬਿਲਕੁਲ ਵੀ ਨਹੀਂ
ਈਵਨ ਜਿਹੜੀ ਵੱਡੇ ਵੱਡੇ ਕਾਲਜਸ ਜਿਹੜੀ ਇੱਥੇ ਓਨਟਾਰੀਓ ਕਾਲਜਸ ਕਈ ਤੇ ਉਹ ਵੀ ਨਹੀਂ ਉਹ ਕਹਿੰਦੇ ਨਹੀਂ ਉਹਨਾਂ ਦੀ ਇਸ਼ੂ ਆ ਉਹ ਜੋ ਆਣਾ ਇੱਥੇ ਉਹ ਦੇ ਹੈਵ ਟੂ ਫਾਈਂਡ ਅਕੋਮੋਡੇਸ਼ਨ ਦੈਮਸੈਲਵਸ ਪਰ ਮੈਂ ਹੁਣ ਐਂਡ ਕਾਫੀ ਕਾਲਜਸ ਮਤਲਬ ਟਰਾਈ ਕਰ ਰਹੀ ਹੈ ਤੇ ਵਰਕਿੰਗ ਵਿਦ ਆ ਜਾਂ ਪ੍ਰਾਈਵੇਟ ਲੈਂਡਲੋਰਡਸ ਜਾਂ ਕਈ ਉਹਨਾਂ ਦੀ ਆਪਣੀ ਹੈਗੀ ਹੈ ਹੁਣ ਇੱਕ ਯੂਨੀਵਰਸਿਟੀ ਅਸੀਂ ਕੱਲ ਕੱਲ ਕਰ ਰਹੇ ਸੀਗੇ ਉਹਨਾਂ ਦੀ ਖੁਦ ਲੈਂਡ ਦੇ ਵਿੱਚ ਉਹਨਾਂ ਦੀ ਸਿਟੀ ਉਹਨਾਂ ਨੂੰ ਅਕੋਮੋਡੇਸ਼ਨ ਨਹੀਂ ਬਣਾ ਰਹੇ ਉਹ ਵੀ ਯੂਨੀਵਰਸਿਟੀ ਦੇ ਵਿੱਚ ਨਾ ਕੋਈ ਸੈਂਸ ਨਹੀਂ ਬਣਦੇ ਇੰਨੇ ਬੱਚੇ ਆ ਰਹੇ ਜਾਂ ਬਾਹਰੋਂ ਈਵਨ ਲੋਕਲ ਬੱਚੇ ਜਿਹੜੇ ਇੱਥੋਂ ਜਾ ਰਹੇ ਹੈ ਉਹਨਾਂ ਨੂੰ ਅਕੋਮੋਡੇਸ਼ਨ ਚਾਹੀਦੀ ਤੁਹਾਡੇ ਕੋਲ ਲੈਂਡ ਹੈਗੀ ਯੂ ਹੈਵ ਟੂ ਅਲਾਉ ਦੈਮ ਟੂ ਬਿਲਡ ਇਟ ਸੋ ਮਿਊਨਿਸਪੈਲਿਟੀ ਦੀ ਵੀ ਕਈ ਪ੍ਰੋਬਲਮ ਆ ਰਹੀ ਹੈ ਉਹ ਵੀ ਸੀ ਇਸ ਗੱਲ ਤੇ ਵੀ ਫਿਕਸਿੰਗ ਦਿਸ ਪ੍ਰੋਬਲਮ ਐਸ ਵੈਲ ਬਟ ਹਾਊਸਿੰਗ ਸਪਲਾਈ ਕ੍ਰਾਈਸਿਸ ਜੋ ਹੁਣ ਸਾਡੇ ਕੋਲ ਹੈਗੀ ਹੈ ਉਹ ਸਾਡਾ ਇਹ ਓਨਟਾਰੀਓ ਗਵਰਨਮੈਂਟ ਦੀ ਇਹ ਸਾਡਾ ਪਲਾਨ ਹੈਗੇ ਤੇ ਵੀ ਵਿਲ ਟਰਾਈ ਟੂ ਫਿਕਸ ਦਿਸ ਓਵਰ ਦ ਸ਼ੋਰਟ ਟਰਮ ਮਤਲਬ 2031 ਤੱਕ ਅਸੀਂ 1.5 million ਕਾਰ ਬਣਾਉਣਾ ਚਾਹੁੰਦੇ ਹਾਂ ਕੁਛ ਜ਼ਿਆਦਾ ਤੋਂ ਜ਼ਿਆਦਾ ਪਰਪਸ ਰੈਂਟਲ ਸਪੈਸੀਫਿਕਲੀ ਰੈਂਟਲ ਵਾਸਤੇ ਠੀਕ ਹੈ ਜੀ ਥੈਂਕ ਯੂ ਸੋ ਮਚ ਨੀਨਾ ਜੀ ਉਮੀਦ ਹੈ ਕਿ ਤੁਸੀਂ ਜਿਹੜਾ ਸਰਕਾਰ ਨੇ ਟੀਚਾ ਰੱਖਿਆ ਹੈ 1.5 million ਬੜਾ ਐਂਬੀਸ਼ੀਅਸ ਟਾਰਗੇਟ ਹੈ ਆਈ ਡੋਨਟ ਨੋ ਹਾਊ ਦੇ ਵਿਲ ਬੀ ਏਬਲ ਟੂ ਅਚੀਵ ਇਟ ਇਹਦੇ 'ਚ ਬੜੀਆਂ ਕੰਪਲੀਕੇਸ਼ਨਸ ਨੇ ਕੰਪਲੈਕਸਿਟੀਜ਼ ਨੇ ਮਿਊਨਿਸਪਲ ਜਿਹੜੀਆਂ ਸਰਕਾਰਾਂ ਵੀ ਇਨਵੋਲਵ ਹੈ ਆਈ ਡੋਨਟ ਨੋ ਹਾਊ ਦੇ ਵਿਲ ਅਚੀਵ ਇਟ ਬਟ ਜੇ ਅਚੀਵ ਹੁੰਦਾ ਹੈ ਤਾਂ ਆਈ ਬਿਲੀਵ ਦਿਸ ਵਿਲ ਗਿਵ ਲੋਟ ਆਫ ਰਿਲੀਫ ਔਰ ਜਿਉਂ ਜਿਉਂ ਸਪਲਾਈ ਜ਼ਿਆਦਾ ਵਧੇਗੀ ਪ੍ਰਾਈਸਿਸ ਵੀ ਕੰਟਰੋਲ 'ਚ ਰਹਿਣਗੀਆਂ ਵਰਨਾ ਜਿਸ ਤਰ੍ਹਾਂ ਪ੍ਰਾਈਸਿਸ ਵਧਣੀਆਂ ਸ਼ੁਰੂ ਹੋ ਗਈਆਂ ਸੀ ਘਰਾਂ ਦੀਆਂ ਅਨਅਫੋਰਡੇਬਲ ਹੋ ਗਈਆਂ ਸੀ ਇੱਕ ਮੈਂ ਤੁਹਾਨੂੰ ਜ਼ਰੂਰ ਇਹ ਕਹਾਂਗਾ ਕਿ ਸਾਡੀ ਕਮਿਊਨਿਟੀ ਹੋ ਤੁਸੀਂ ਐਂਡ ਆਈ ਬਿਲੀਵ ਜਿੰਨਾ ਤੁਸੀਂ ਮਹਿਸੂਸ ਕਰਦੇ ਹੋ ਇਹ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਵਾਲਾ ਇਸ਼ੂ ਸ਼ਾਇਦ ਦੂਜੇ ਕਮਿਊਨਿਟੀਆਂ ਦੇ MPPs ਜਾਂ ਮਿਨਿਸਟਰ ਨਾ ਮਹਿਸੂਸ ਕਰ ਸਕਣ ਤਾਂ ਜਿਹੜੇ ਪ੍ਰਾਈਵੇਟ ਕੈਰੀਅਰ ਕਾਲਜਸ ਨੇ ਜਿਨ੍ਹਾਂ ਨੇ ਦੋ ਦੋ ਕਮਰਿਆਂ ਦੇ ਵਿੱਚ ਛੋਟੇ ਛੋਟੇ ਕਾਲਜਸ ਖੋਲ੍ਹ ਰੱਖੇ ਹੈ ਐਂਡ ਡਬਲ ਡਬਲ ਟ੍ਰਿਪਲ ਟ੍ਰਿਪਲ ਫੀਸਾਂ ਚਾਰਜ ਕਰ ਰਹੇ ਹੈ ਉਹਨਾਂ 'ਤੇ ਥੋੜ੍ਹਾ ਜਿਹਾ ਸਖਤ ਕਾਨੂੰਨ ਲਿਆਓ ਇਹਨਾਂ ਗੱਲਾਂ ਨੂੰ ਲੈ ਕੇ ਵੀ ਐਂਡ ਦੇ ਹੈਵ ਟੂ ਲਿਸਨ ਟੂ ਦਾ ਗਵਰਨਮੈਂਟ ਆਈ ਐਮ ਸ਼ੋਰ ਜੇ ਗਵਰਨਮੈਂਟ ਇੱਕ ਸਖਤ ਮੈਂਡੇਟਰੀ ਲਾਅ ਲੈ ਕੇ ਆਏਗੀ ਦੇ ਡੋਂਟ ਹੈਵ ਐਨੀ ਚੁਆਇਸ ਜੇ ਇਹਨਾਂ ਨੇ ਬਾਹਰੋਂ ਬੱਚਿਆਂ ਨੂੰ ਬੁਲਾਉਣਾ ਹੈ ਇੰਨੀਆਂ ਮਹਿੰਗੀਆਂ ਮਹਿੰਗੀਆਂ ਫੀਸਾਂ ਉਹਨਾਂ ਤੋਂ ਚਾਰਜ ਕਰਨੀ ਹੈ ਦੇ ਮਸਟ ਮੇਕ ਸ਼ੋਰ ਕਿ ਉਹਨਾਂ ਦੀ ਅਕੋਮੋਡੇਸ਼ਨ ਲਈ ਵੀ ਇਹ ਖਿਆਲ ਕਰਨ ਮੈਂ ਤੁਹਾਨੂੰ ਦਾਅਵਾ ਕਰਦਾ ਅੱਧੇ ਕਾਲਜ ਭੱਜ ਜਾਣਗੇ ਜਿਹੜੇ ਫੀਸਾਂ ਚਾਰਜ ਕਰ ਰਹੇ ਜਦੋਂ ਉਹਨੀਆਂ ਉਹ ਕੰਡੀਸ਼ਨ ਪੂਰੀਆਂ ਨਹੀਂ ਕਰ ਪਾਉਣਗੇ ਦੇ ਵਿਲ ਗੈਟ ਆਊਟ ਆਫ ਦਿਸ ਬਿਜ਼ਨਸ ਜਾਂ ਫਿਰ ਉਹ ਕੰਪਲਾਈ ਕਰਨ ਹਾਂ ਨਹੀਂ ਜਿੱਦਾਂ ਹੁਣ ਦੇ ਹੈਵ ਟੂ ਜਿਸ ਤਰ੍ਹਾਂ ਮੈਂ ਕਹਿ ਰਹੀ ਸੀ ਪਹਿਲੇ ਜਿਹੜੇ ਰੂਲਸ ਆ ਜਿਹੜੇ ਹੈਗੇ ਲਾਅ ਹੈਗੇ ਦੇ ਹੈਵ ਟੂ ਫੋਲੋ ਜੇ ਇਲੀਗਲੀ ਜਿੱਦਾਂ ਬੱਚੇ ਨੂੰ ਛੋਟੇ ਛੋਟੇ ਕਮਰੇ ਚ ਰੱਖ ਰਹੀ ਹੈ ਜਿਹੜੇ ਮਤਲਬ ਸੇਫ ਨਹੀਂ ਹੈਗੇ ਹਾਈਜੀਨਿਕ ਨਹੀਂ ਹੈਗੇ ਜਾਂ ਅਗੇਂਸਟ ਦਾ ਲਾਅ ਹੈਗੇ ਤਾਂ ਦੈਨ ਦੇਰ ਆਰ ਰੈਟ੍ਰੀਬਿਊਸ਼ਨ ਐਂਡ ਅਸੀਂ ਜਿੱਦਾਂ ਇਨਫੋਰਸਮੈਂਟ ਯੂਨਿਟ ਵਿੱਚ ਅਸੀਂ ਫਿਰ ਉਹਨਾਂ ਕੋਲ ਜਾ ਕੇ ਅਸੀਂ ਇਨਫੋਰਸ ਕਰ ਸਕਦੇ ਹਾਂ ਫਿਰ ਜੇ ਬਾਰ ਬਾਰ ਕਰ ਰਹੀ ਹੈ ਦੈਨ ਵੀ ਨੀਡ ਟੂ ਨੋ ਸਟੂਡੈਂਟਸ ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਨੂੰ ਸਪੋਰਟ ਵੀ ਕਰ ਲਾਂਗੇ ਹੈਲਪ ਕਰ ਲਾਂਗੇ ਕਿ ਹੁਣ ਹਾਊਸਿੰਗ ਸਪਲਾਈ ਜੀ ਤਾਂ ਹੁਣ ਲਾਸਟ ਈਅਰ ਸਭ ਤੋਂ ਜ਼ਿਆਦਾ ਮਤਲਬ ਹਾਊਸਿੰਗ ਰੈਂਟਲ ਹਾਊਸਿੰਗ ਅਸੀਂ ਬਿਲਡ ਕੀਤੀ ਹੈ ਹੈਲਪ ਕੀਤੀ ਮਤਲਬ ਪ੍ਰਾਈਵੇਟ ਸੈਕਟਰ ਨੇ ਬਿਲਡ ਕੀਤੀ ਹੈ ਪਰ ਅਸੀਂ ਕਈ ਮਤਲਬ ਪ੍ਰੋਵੀਜ਼ਨ ਰੱਖੇ ਤੇ ਉਹ ਹਾਊਸਿੰਗ ਛੇਤੀ ਤੋਂ ਛੇਤੀ ਬਣ ਜਾਵੇ ਤੇ ਨਾਲ ਜਿਹੜੀ ਸਾਡਾ 1.5 million ਜਿਹੜੀ ਜੋ ਹਾਊਸਿੰਗ ਸਪਲਾਈ ਹੈ ਅਸੀਂ ਚਾਹੁੰਦੇ ਹਾਂ ਜਿਹੜੀ ਸਭ ਤੋਂ ਵੱਡੇ ਵੱਡੇ ਜਿਹੜੀ ਸਿਟੀਜ਼ ਹੈ ਉਹਦੇ ਵਿੱਚ 29 ਅਸੀਂ ਪਿੱਕ ਕੀਤੇ 28 ਨੇ ਸਾਈਨ ਆਨ ਕਰ ਚੁੱਕੇ ਤੇ ਅਸੀਂ ਬਿਲਕੁਲ ਸਪੋਰਟ ਕਰ ਰਹੇ ਗਵਰਨਮੈਂਟ ਅਸੀਂ ਸਪਲਾਈ ਵਧਾਉਂਗੇ ਅਸੀਂ ਮੇਕ ਸ਼ੋਰ ਕਰ ਲਾਂਗੇ ਇਹ ਬਣ ਜੂਗੇ ਤੇ ਜੇ ਸਪਲਾਈ ਅਸੀਂ ਉਹ ਸਬਜੈਕਟ ਅਸੀਂ ਸਹੀ ਕਰ ਲਵੇ ਦੈਨ ਦੀ ਅਦਰ ਪ੍ਰੋਬਲਮਸ ਵਿਲ ਸੋਲਵ ਇਟਸੈਲਫ ਜਿਹੜੇ ਵੀ ਸਟੂਡੈਂਟ ਆਉਂਦੇ ਤਾਂ ਉਹਨਾਂ ਵਾਸਤੇ ਮਤਲਬ ਸਪਲਾਈ ਹੋ ਗਏ ਸੇਫ ਹਾਊਸਿੰਗ ਥੈਂਕ ਯੂ ਨੀਨਾ ਜੀ ਮੈਂ ਜਿੱਥੇ ਪਹਿਲਾਂ ਵੀ ਕਿਹਾ ਕਿ ਐਸਾ ਨਹੀਂ ਸਾਰੇ ਮਿਨਿਸਟਰ ਸਾਰੇ MPPs ਆਪੋ ਆਪਣਾ ਕੰਮ ਕਰ ਰਹੇ ਹੈ ਪਰ ਤੁਸੀਂ ਸਾਡੀ ਆਪਣੀ ਕਮਿਊਨਿਟੀ 'ਚ ਹੋਣ ਕਰਕੇ ਜ਼ਿਆਦਾ ਕਲੋਜ਼ਲੀ ਜ਼ਿਆਦਾ ਅੱਛੀ ਤਰ੍ਹਾਂ ਅੰਡਰਸਟੈਂਡ ਕਰਦੇ ਹੋ ਇਸ ਇਸ਼ੂ ਇਹਨਾਂ ਇਸ਼ੂਜ਼ ਨੂੰ ਐਂਡ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਸਰਕਾਰ ਦੇ ਵਿੱਚ ਹੁਣ ਅੱਛੀ ਪੋਜੀਸ਼ਨ 'ਤੇ ਹੋ ਔਰ ਉੱਥੇ ਗੱਲ ਰੱਖੋ ਔਰ ਇਹਦਾ ਜਿਹੜਾ ਕੋਈ ਨਾ ਕੋਈ ਜ਼ਰੂਰ ਵੇ ਆਊਟ ਲੱਭੋ ਕਿਉਂਕਿ ਇਹ ਬੜੀ ਵੱਡੀ ਔਰ ਸੀਰੀਅਸ ਪ੍ਰੋਬਲਮ ਹੈ ਔਰ ਤੁਸੀਂ ਆਪ ਹੀ ਮੰਨ ਹੀ ਰਹੇ ਹੋ ਕਿ ਤੁਹਾਡੇ ਕੋਲ ਵੀ ਪੂਰੀ ਫੀਡਬੈਕ ਇਹਦੀ ਆ ਹੀ ਰਹੀ ਹੈ ਸੋ ਲੈਟਸ ਹੋਪ ਤੁਸੀਂ ਅਜੇ ਹੁਣੇ ਹੁਣੇ ਜੁਆਇਨ ਕੀਤਾ ਹੈ ਇਟ ਵਿਲ ਟੇਕ ਸਮ ਟਾਈਮ ਫੋਰ ਯੂ ਟੂ ਸੈਟਲ ਡਾਊਨ ਐਂਡ ਲੈਟਸ ਟਾਕ ਸੂਨ ਅਗੇਨ ਜਦੋਂ ਕੋਈ ਹੋਰ ਰਿਲੀਫ ਮਿਲਦਾ ਹੈ ਕੋਈ ਹੋਰ ਨਵੀਂ ਡਿਵੈਲਪਮੈਂਟ ਹੋਏਗੀ ਤਾਂ ਪਲੀਜ਼ ਟਾਕ ਟੂ ਅਸ ਅਗੇਨ ਥੈਂਕ ਯੂ ਸੋ ਮਚ ਸਭ ਪ੍ਰਵਾਸੀ ਵਾ ਸੁਣਨ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਦੀ ਥੈਂਕ ਯੂ ਸੋ ਮਚ